Hello guys, how are you? I hope you are good. God give you lot of happiness. Today my vlog is about cheese. How to cheese make at home. First of all, we take 2 or 3 lemons and lemon ਹੁਣ ਅਸਾਂ ਸਕਵੀਜ਼ ਕਰ ਲਿਆ। ਉਸ ਤੋਂ ਬਾਅਦ ਦੁੱਧ ਨੇ ਨੀਮ ਗਰਮ ਕਰ ਕਰ ਲਿਆ। ਜਦੋਂ ਨੀਮ ਗਰਮ ਹੋ ਜਾਏ ਉਸ ਤੋਂ ਬਾਅਦ ਲੀਮੂ ਜਿਹੜਾ ਥੋੜ੍ਹਾ ਥੋੜ੍ਹਾ ਕਰਕੇ ਉਹਦੇ ਵਿੱਚ ਦੁੱਧ ਵਿੱਚ ਪਾਇਆ ਜਾਣਾ। ਸਟੇਨ ਕਰਨ ਤੋਂ ਬਾਅਦ ਫਿਰ 7 ਚਮਚ ਹਿਲਾਇਆ ਜਾਣਾ ਆਰਾਮ ਆਰਾਮ ਨਾਲ। ਇੱਕ ਚਮਚ 'ਤੇ ਲਾਉਣਾ। ਉਂਝ ਆਮ ਚਮਚ ਅਸੀਂ 2 ਚਮਚ 'ਤੇ ਹਿਲਾਉਂਦੇ ਰਹਿੰਦੇ ਹਾਂ, ਪਰ 1 ਚਮਚ 'ਤੇ ਲਾਉਣਾ। ਫਿਰ ਉਸ ਤੋਂ ਬਾਅਦ ਜਦੋਂ ਇਹ ਸਹੀ ਗਾੜਾ ਹੋ ਜਾਣਾ, ਗਾੜਾ ਹੋਣੇ ਤੋਂ ਬਾਅਦ ਅਸੀਂ ਇਹਨੂੰ ਵੇਖੋ ਹੁਣ ਸਹੀ ਥਿੱਕ ਹੋ ਗਿਆ। ਫਿਰ ਅਸੀਂ ਇਹਨੂੰ ਕਿਸੇ ਬਾਉਲ 'ਚ ਕੱਢ ਲੈਣਾ। ਕੱਢਣੇ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਧੋਣਾ। ਧੋ ਕੇ ਫਿਰ ਅਸੀਂ ਇਹਨੂੰ ਝੱਟ ਸਟੇਨ ਕਰਨੇ ਵਾਸਤੇ ਰੱਖ ਛੱਡਣਾ। ਸਟੇਨ ਕਰਨੇ ਤੋਂ ਬਾਅਦ ਅਸੀਂ ਇਹਨੂੰ ਹੁਣ ਸਾਡੀ ਚੀਜ਼ ਵੇਖੋ ਅਪਰੋਕਸੀਮੇਟਲੀ ਤਿਆਰ ਹੋ ਗਈ ਹੈ। ਫਿਰ ਅਸੀਂ ਇਹਨੂੰ ਫਰਿੱਜ 'ਚ ਰੱਖ ਲਾਂਗੇ। ਫਰਿੱਜ 'ਚ ਰੱਖਣ ਤੋਂ ਬਾਅਦ ਅਸੀਂ ਇਹਨੂੰ ਸਹੀ ਤਰ੍ਹਾਂ ਬਰਫ਼ ਬਣ ਜਾਏਗੀ। ਫਿਰ ਉਸ ਤੋਂ ਬਾਅਦ ਅਸੀਂ ਇਹਦਾ ਮੂਲੀ ਕੰਡਾ ਕਰਾਂਗੇ। ਮੂਲੀ ਕੰਡਾ ਕਰਕੇ ਅਸੀਂ ਕੋਈ ਵੀ ਸ਼ੈ ਬਣਾ ਸਕਦੇ ਹਾਂ। If you like my video, please subscribe my channel. Allah Hafiz. We meet again in our next vlog. Best of luck.